हेलो। जी स्टार्ट। हाँ जी, हेलो। माय नेम इज चरणजीत कलरा, पोस्टेड इन गवर्नमेंट आईटीआई सुनाम एज इंस्ट्रक्टर डब्ल्यूसीएस। मैं चरणजीत कलरा, मेरी जो पोस्टिंग प्रेजेंट है वो गवर्नमेंट आईटीआई सुनाम है। टुडे माय लेक्चर इज ऑन एरिया एंड पैरामीटर ऑफ ट्राइंगल्स। जो मेरा अज का लेक्चर है वो है जो त्रिकोणमिति, त्रिकोण दे जो क्षेत्रफल ते परिमाप है उन्होंने बारे अज आप डिस्कस करांगे। सब नाल पहला स्टूडेंट्स सानू पता होना चाहिदा है व्हाट इज ट्राइंगल, ट्राइंगल है की। देखो, जो ट्राइंगल है बेसिकली ट्राइंगल एक थ्री साइडेड पॉलीगन है। वर्ड केड़ा यूज किया मैं, पॉलीगन। तो समझो पॉलीगन का मतलब की होंगे है कि विच हैज मोर साइड्स, जिदिया साइड्स ज्यादा होंदिया ने, मीन्स टू तो अबव होंदिया ने या वन तो अबव होंदिया ने, उन्हों अपन पॉलीगन्स कहने। और भी हो सकदिया ने, स्केयर बन जाता है, रेक्टेंगल बन जाता है। तो थ्री साइडेड पॉलीगन एक ऐसी क्लोज्ड स्ट्रक्चर है। ये की होंदी है? क्लोज्ड स्ट्रक्चर है जिस विच की है थ्री थ्री साइड्स एंड थ्री एंगल्स ने। द स्टडी ऑफ थ्री साइड्स एंड थ्री एंगल्स कंप्राइसिस ए ट्राइंगल। सो ट्राइंगल दा एरिया या पैरामीटर जो है सानू क्यों पढ़ाया जाता है, या बखरे बखरे। कलरा साहब अनम्यूट करना अपने आप नु, दोबारा करियो ठीक से होने होया। हेलो, हाँ जी जी, जी आर यू ठीक है, लिस्निंग टू कंटिन्यू मी सर? कंटिन्यू कंटिन्यू। हाँ जी सर। तो ट्राइंगल दा जो क्षेत्रफल या बेसिकली जो क्षेत्रफल या पैरीमीटर सानू क्यों पढ़ाया जाता है। देखो, आम जिंदगी दे अंदर असी इस नाल रिलेटेड जो प्रॉब्लम्स नू असी देखते हाँ। असी फ्लोर का एरिया कटना होंदा है, असी टाइल्स लगानिया होंदिया ने घर च, या कंस्ट्रक्शन वर्क ते जो अपने आईटीआई दे स्टूडेंट्स ने, चाहे वह सिविल नाल रिलेटेड ने, वो की करते हैं कंस्ट्रक्शन साइट ते क्षेत्रफल उन्हां नू कढ़ने पैंदे ने, पैरामीटर्स कढ़ने पैंदे ने, परिमाप कढ़ने पैंदे ने। इसे तरीके नाल जे तुसी वर्कशॉप की गल करो, वर्कशॉप दे अंदर भी उन्हां नू कई चीजा दे अपना वेट या वर्क जो कैल जो पैरामीटर्स ने, क्षेत्रफल भी ने, वो भी सानू कढ़ने पैंदे ने। बेसिकली जो अज दा अपना है वो की है, वो है साडा ट्राइंगल दा एरिया ते परिमाप। देखो सब ना पहला सानू पता सर, नेक्स्ट करियो जी। जो साडा नेक्स्ट अपना, हाँ जी, देखो ट्राइंगल की है, ट्राइंगल इज ए थ्री साइडेड पॉलीगन, ठीक है जी। ਇਹਦੇ ਵਿੱਚ ਕੀ ਹੈ, ਤਿੰਨ ਐਂਗਲਸ ਨੇ, ਤਿੰਨ ਸਾਈਡਸ ਨੇ। ਔਰ ਇਸ ਕੀ ਹੈ, ਅਸੀਂ ਸਾਈਡਸ ਸਾਈਡਸ ਦੇ ਅਕੋਰਡਿੰਗ ਜੇ ਅਸੀਂ ਇਹਨੂੰ ਕਲਾਸੀਫਾਈ ਕਰੀਏ, ਇਹਦਾ ਵਰਗੀਕਰਨ ਕਰੀਏ, ਤਾਂ ਇਕੁਇਲੇਟਰਲ ਟ੍ਰਾਇੰਗਲ, ਆਈਸੋਸਲੈਸ ਟ੍ਰਾਇੰਗਲ ਐਂਡ ਸਕੇਲਨ ਟ੍ਰਾਇੰਗਲ। ਮਤਲਬ ਕੀ ਹੈ ਇਹਦਾ, ਇਸ ਦਾ ਮਤਲਬ ਇਹ ਹੈ ਇਕੁਇਲੇਟਰਲ ਟ੍ਰਾਇੰਗਲ ਜਿਹਦੇ ਸਾਰੇ ਸਾਈਡਸ ਕੀ ਨੇ, ਬਰਾਬਰ ਨੇ, ਆਈਸੋਸਲੈਸ ਟ੍ਰਾਇੰਗਲ ਜਿਹਦੇ ਦੋ ਸਾਈਡਾਂ ਬਰਾਬਰ, ਸਕੈਲਨ ਟ੍ਰਾਇੰਗਲ ਜਿਹਦੇ ਵਿੱਚ ਤਿੰਨ ਸਾਈਡਾਂ ਬਰਾਬਰ ਨੇ। ਹੁਣ ਇਕੁਇਲੇਟਰਲ ਟ੍ਰਾਇੰਗਲ ਜੋ ਹੈ ਉਹ ਹੈ ਜੀ, ਇਸ ਦਾ ਜੋ ਪੰਜਾਬੀ ਚ ਇਹਨੂੰ ਕਹਿੰਦੇ ਆ, ਜਿਹਦੇ ਆਲ ਸਾਈਡਸ ਆਈਸੋਸਲ ਸਮਬਾਹੂ, ਸਮਬਾਹੂ ਸਮਬਾਹੂ ਮਤਲਬ ਜਿਹਦੀਆਂ ਸਾਰੀਆਂ ਸਾਈਡਾਂ ਬਰਾਬਰ ਨੇ, ਸਮਬਾਹੂ। ਔਰ ਦੂਸਰੇ ਵਾਲੀ ਜੋ ਹੈ ਆਈਸੋਸਲਸ ਹੈ, ਸਮਦ੍ਰਿਬਾਹੂ, ਜਿਹਦੇ ਚ ਦੋ ਦੋ ਸਾਈਡਸ ਇਕੁਅਲ ਹੁੰਦੀਆਂ ਨੇ। ਸਕੈਲਨ ਜੋ ਹੈ ਜਿਹਦੇ ਤਿੰਨੇ ਸਾਈਡਾਂ ਬਰਾਬਰ ਨਹੀਂ ਹੁੰਦੀਆਂ। ਇਹਦੇ ਇਸ ਤਰੀਕੇ ਦੀ ਸਟੱਡੀ ਨੂੰ, ਇਸ ਤਰੀਕੇ ਦੀ ਜਿਓਮੈਟਰੀ ਨੂੰ ਪੜਨ ਨੂੰ ਅਸੀਂ ਕੀ ਕਹਿੰਦੇ ਆ, ਟ੍ਰਾਇੰਗਲ ਦੀ ਖੇਤਰਫਲ ਜਾਂ ਪਰਿਮਾਪ ਦੀ ਪੜ੍ਹਾਈ ਜੋ ਅਸੀਂ ਕਰਨੀ ਹੈ ਉਹ ਇਹਦੇ ਨਾਲ ਰਿਲੇਟਡ ਹੈ। ਨੈਕਸਟ ਕਰਨਾ ਸਰ, ਹਾਂਜੀ। ਹੁਣ ਟਾਈਪਸ ਆਫ, ਦੇਖੋ ਟਾਈਪਸ ਆਫ ਟ੍ਰਾਇੰਗਲ ਕੀ ਹੈ। ਔਨ ਦਾ ਬੇਸਿਸ ਆਫ ਲੈਂਥ ਆਫ ਸਾਈਡਸ ਦੇਰ ਆਰ ਥਰੀ ਟਾਈਪਸ ਆਫ ट्राइंगल्स। वन केड़ी है इक्विलेटरल, आइसोसेलेस, स्केलन। एज मैं पहला दस चुकिया हाँ, किवें इक्विलेटरल केड़ी जिहदे सारे साइडा की ने, बराबर ने, आइसोसेलेस केड़े जिहदे दोनों साइडा बराबर ने। मान लो अपने कोल तीन साइड्स ने, ए बी एंड सी, तो तिने बराबर होणगियां इक्विलेटरल दे केस दे अंदर। ए इज इक्वल टू बी इज इक्वल टू सी, मतलब की है इस चीज का कि एक साइड जे सपोज दैट 5 सेंटीमीटर है तो दूसरी भी किन्नी होएगी, 5 होएगी, तीसरी भी किन्नी होएगी, 5 होएगी, ठीक है जी। और
जे असी गल करिए आइसोसलेस की, आइसोसलेस के अंदर की होगा, ए इज इक्वल टू बी बट नॉट इक्वल टू सी। देखो समझो दो साइडा बराबर ने, ए बी बराबर है पर सी नहीं बराबर है, ठीक है जी। वो कि आइसोसलेस। हुण स्केलन का केस की है, स्केलन का केस है भी तीन ही साइडा बराबर नहीं है। जिमें कि किसी एक त्रिकोण की साइड मान लो ए है 40, बी है 20 और सी है 10, तो की हो गया ये सारिया की हो गई अलग अलग साइड्स हो गई, या उन्हों का डायमेंशन की है, उन्होंने डायमेंशन जो है अलग अलग है, ठीक है जी। हुण देखो ये तो हो गया ऑन द बेसिस ऑफ साइड्स, साइड्स के अनुसार असी ट्राइंगल नूं किवें क्लासीफाई करना है। दूसरा है ऑन द बेसिस ऑफ एंगल, असी एंगल्स के अकॉर्डिंग ट्राइंगल्स नूं किवें क्लासीफाई करते हाँ। एक्यूट एंगल, एक्यूट एंगल ट्राइंगल देखो की है, जिस दे सारे कोण ने जिहड़े ओह 90 डिग्री तो घट हो, उहनूं आपां एक्यूट एंगल ट्राइंगल कहने आ। ऑब्ट्यूस एंगल ट्राइंगल कि है, जिस विच की है सारे जिहड़े एंगल्स ने अबाउ मोर दैन 90 डिग्री होण काल दी ऑब्ट्यूस एंगल ट्राइंगल। एंड द थर्ड विच इज वेरी इंपॉर्टेंट इज राइट एंगल ट्राइंगल, ठीक है जी। तो राइट एंगल ट्राइंगल की है, जिहदा एक कोण की होवे लंब कोणी त्रिकोण, जिहदा एक कोण की होवे 90 डिग्री का, बाकी एक्यूट एंगल्स, ठीक है जी। सो दो तरीके असी इनू क्लासीफाई किया है, पहला है अकॉर्डिंग टू साइड्स एंड दूसरा की है अकॉर्डिंग टू एंगल। नैक्सट जी, हाँ जी, हुण देखो इहदे विच मैं डायग्रामेटिकली दिखाया है, डायग्राम की शो कर रही है। देखो पहला की है इक्विलेटरल ट्राइंगल, जो ये सिंगल सिंगल दिखाया है, देखो जो मार्क किया है ट्राइंगल दी तिने साइडा ते, इसका मतलब की है, इसका मतलब यह है कि तिने साइडा की ने बराबर, वो केड़ी ट्राइंगल इक्विलेटरल ट्राइंगल। और अगली केड़ी है आइसोसलेस, आइसोसलेस की है देखो दो साइडा इक्वल दिखाई गई ने पर तीसरी साइड से मार्क नहीं किया है। सर नेक्स्ट करो जी, एंड थर्ड वन इज स्केलन, स्केलन की है ट्राइंगल हैविंग नो साइड इक्वल आर कॉल्ड स्केलन। एदे विच की है देखो, एदे विच की है तिने साइडा ते कोई मार्क नहीं किया गया, तिना की जे लंबाई देखिए तो की है वो लंबाई बराबर नहीं है, ठीक है जी। सो एक बेसिक जो क्लासीफिकेशन है दो तरीके नाल कीती गई है, साइड्स दे हिसाब नाल, भुजावां दे हिसाब नाल ते एंगल दे हिसाब नाल। नैक्सट नैक्सट साडा आंदा है एरिया, एरिया दरअसल की है, देखो एरिया है कि सपोज वी हैव ए फ्लैट ऑब्जेक्ट, उसके विच जो आप मैटर की गल करिए खेत्रफल सतह स्पेस की मात्रा है जो एक फ्लैट ऑब्जेक्ट को जो दे विच विच है। और एक गल होर की है इहदी जो मेजरमेंट हुंदी है ऑलवेज कहदे च हुंदी है स्केयर यूनिट्स के अंदर। स्केयर यूनिट्स का मतलब की है, देखो आपने सपोज दैट एक लंबाई है साड़ी 10 और चौड़ाई है 2, तो जो असं मल्टीप्लाई करांगे इनू गुणा करांगे तो 20 वी लिखांगे, वी नाल की लिखांगे स्केयर यूनिट्स। स्केयर यूनिट्स का मतलब की है, मान लो असं सेंटीमीटर की गल करते हैं भी 10 सेंटीमीटर साड़ी लंबाई है और 8 सेंटीमीटर साड़ी चौड़ाई है, तो 80 पा के सेंटीमीटर के उपर आप स्केयर पा देना है, इट इज कॉल्ड द स्केयर यूनिट्स। खेत्रफल की है, खेत्रफल ऑलवेज स्केयर यूनिट्स असी लिखना है, यह गल खास याद रखनी। नैक्सट नाउ देखो एक्यूट एंगल ट्राइंगल की है, ट्राइंगल हूज ऑल एंगल आर एक्यूट, एक्यूट मतलब जिहदा 90 तो घट, जिसकी वैल्यू 90 तो घट है कॉल्ड द एक्यूट एंगल ट्राइंगल। ऑब्ट्यूस एंगल की है, ट्राइंगल हूज
One angle is obtuse are called obtuse angle triangle. And right angle triangle kediyan ne lamb koni te kona kediyan ne triangle whose one angle is right angle are called the right angle triangle. Yani ki jida ik kon kinna hai ji oh hai 90 degree da ji. Theek hai ji oh kedi hai saadi right angle triangle. Next ji. Now, we come to the main, jo hai sada, perimeter and area of triangle. Parimap. Dekho, parimap ki hai. Kalle ehe koi triangle te lagu nahi hundi, ya is polygon te lagu nahi hundi kal. Ki karna hai si? Koi bhi closed figure lelo. Closed figure land to baad, asi ki karna hai? Odhe sare side anu jod dena hai. ਤਿਕੋਣ ਦੀਆਂ ਸਾਰੀਆਂ ਭੁਜਾਵਾਂ ਦਾ ਜੋ ਸਮ ਅਪ ਆਲ ਸਾਈਡਸ ਆਫ ਟ੍ਰਾਇੰਗਲ ਆਪਣਾ ਆਪਾਂ ਮੰਨ ਕੇ ਚੱਲਦੇ ਹਾਂ ਸਪੋਜ਼ ਦੈਟ ਵੀ ਹੈਵ 10 ਹੈ ਇੱਕ ਸਾਈਡ ਇੱਕ 7 ਹੈ ਇੱਕ 8 ਹੈ ਸੋ ਪੈਰੀਮੀਟਰ ਕੀ ਹੋਊਗਾ ਜੇ ਅਸੀਂ ਇਹਨੂੰ ਐਸ ਨਾਲ ਡੋਨੇਟ ਕਰੀਏ ਡੀਨੋਟ ਕਰੀਏ 10 ਪਲੱਸ 7 ਪਲੱਸ 8 25 ਆ ਗਿਆ ਤੋ ਇਹਦਾ ਪਰਿਮਾਪ ਕਿੰਨਾ ਹੋ ਗਿਆ 25 ਸੈਂਟੀਮੀਟਰ ਹੋ ਗਿਆ ਜੇ ਅਸੀਂ ਖੇਤਰਫਲ ਦੀ ਗੱਲ ਕਰੀਏ ਖੇਤਰਫਲ ਕੀ ਹੈ ਅਸੀਂ ਕੀ ਕਰਾਂਗੇ ਬੇਸ ਹੈ ਜੋ ਹਾਈਟ ਨਾਲ ਗੁਣਾ ਕਰ ਲਾਂਗੇ ਉਹਨੂੰ ਦੋ ਤੇ ਡਿਵਾਈਡ ਕਰ ਉਹ ਸਾਡਾ ਕੀ ਆਜੂਗਾ ਖੇਤਰਫਲ ਆਜੂਗਾ ਜਿਵੇਂ ਕਿ ਡਰਾਇੰਗ ਵਿੱਚ ਪੀਪੀਟੀ ਚ ਦਿਖਾਇਆ ਗਿਆ ਹੈ ਇਹ ਕੀ ਹੈ ਖੇਤਰਫਲ ਬਰਾਬਰ ਕਿਹਦੇ ਬੇਸ ਗੁਣਾ ਹਾਈਟ ਬਟਾ ਦੋ ਔਰ ਜੋ ਟ੍ਰਾਇੰਗਲ ਦੀ ਸ਼ੇਪ ਆਪਾਂ ਨੂੰ ਨਾਲ ਦਿਖਾਈ ਗਈ ਹੈ ਜੀ ਆਧਾਰ ਗੁਣਾ ਉਚਾਈ ਬਟਾ ਦੋ ਨੈਕਸਟ ਜੀ ਲੈਟ ਅਸ ਡੂ ਸਮ ਕੁਐਸਚਨ ਸਪੋਜ਼ ਕਿਵੇਂ ਹੁਣ ਦੇਖੋ ਪੈਰੀਮੀਟਰ ਕੀ ਹੈ ਐਸ ਪਲੱਸ ਐਸ ਪਲੱਸ ਐਸ ਸਾਈਡ ਪਲੱਸ ਸਾਈਡ ਪਲੱਸ ਸਾਈਡ ਸਿਰਫ ਇਹ ਨਹੀਂ ਹੈ ਕਿ ਤੁਸੀਂ ਇਹਨੂੰ ਟ੍ਰਾਇੰਗਲ ਤੇ ਹੀ ਲਾਗੂ ਕਰ ਸਕਦੇ ਹੋ ਤੁਸੀਂ ਇਸ ਨੂੰ ਸਕੇਅਰ ਤੇ ਵੀ ਲਾਗੂ ਕਰ ਸਕਦੇ ਹੋ ਤੁਸੀਂ ਰੈਕਟੈਂਗਲ ਤੇ ਵੀ ਲਾਗੂ ਕਰ ਸਕਦੇ ਹੋ ਤੁਸੀਂ ਪੈਂਟਾਗਨ ਤੇ ਵੀ ਲਾਗੂ ਕਰ ਸਕਦੇ ਹੋ ਪੋਲੀਗਨ ਤੇ ਲਾਗੂ ਕੀਤਾ ਜਾ ਸਕਦਾ ਹੈ ਇਹ ਪ੍ਰਿੰਸੀਪਲ ਕਿ ਵੀ ਹੈਵ ਟੂ ਸਮ ਅਪ ਆਲ ਸਾਈਡਸ ਸਾਰੇ ਸਾਈਡਸ ਨੂੰ ਜੋੜ ਦੋ ਠੀਕ ਹੈ ਜੀ ਇਸ ਚ ਕੀ ਹੈ ਕਿਉਂਕਿ ਆਪਣੇ ਕੋਲ ਤਿੰਨ ਸਾਈਡਸ ਨੇ ਇਸ ਲਈ ਆਪਾਂ ਤਿੰਨ ਹੀ ਜੋੜ ਰਹੇ ਜਿਵੇਂ ਕਿ 7 ਪਲੱਸ 10 ਪਲੱਸ 8 ਤਿੰਨੇ ਜੋੜ ਦੋ ਕਿੰਨਾ ਬਣਿਆ ਜੀ 25 ਬਣ ਗਿਆ ਸੋ ਇਹਦਾ ਪਰਿਮਾਪ ਕਿੰਨਾ ਬਣ ਗਿਆ 25 ਬਣ ਗਿਆ ਜੀ ਹੁਣ ਜੇ ਏਰੀਏ ਦੀ ਗੱਲ ਕਰੀਏ ਦੇਖੋ ਏਰੀਆ ਕੀ ਹੈ A ਇਜ਼ ਇਕੁਅਲ ਟੂ B ਗੁਣਾ H ਬਾਏ 2 B ਕੀ ਹੈ ਸਾਡਾ ਦੇਖੋ ਆ ਬੇਸ ਜੋ ਦਿਖਾਇਆ ਗਿਆ ਹੈ ਬੇਸ ਹੈ 8 ਫੀਟ ਹਾਈਟ ਕਿਹੜੀ ਹੈ 7 ਹੈ ਔਰ ਜੋ 10 ਹੈ ਉਹ ਕੀ ਹੈ ਹਾਈਪਰਟੋਨਿਊਸ ਜਾਂ ਇਹਦੀ ਸਲੈਂਟ ਹਾਈਟ ਹੈ ਠੀਕ ਹੈ ਜੀ ਤੋ ਇਸ ਨੂੰ ਅਸੀਂ ਕਿਵੇਂ ਕੈਲਕੂਲੇਟ ਕਰਾਂਗੇ 1/2 ਮਲਟੀਪਲਾਈਡ ਬਾਏ 8 ਮਲਟੀਪਲਾਈਡ ਬਾਏ 7 ਸੋ ਜੇ ਅਸੀਂ ਕਟਿੰਗ ਕਰਾਂਗੇ ਤਾਂ ਸਾਡਾ ਕਿੰਨਾ ਆਜੂਗਾ ਇਹ ਆਜੇਗਾ 28 ਸਕੇਅਰ ਯੂਨਿਟਸ ਇਹ ਨਾ ਭੁੱਲਿਓ ਦੇਖੋ ਇਹ ਜ਼ਰੂਰੀ ਲਿਖਣਾ ਹੈ ਸਕੇਅਰ ਯੂਨਿਟਸ ਕਿਉਂਕਿ ਇਹ ਇਹ ਚਾਹੇ ਹੈ ਛੋਟੀ ਗੱਲ ਲੇਕਿਨ ਖੇਤਰਫਲ ਆਲਵੇਜ਼ ਇਨ ਸਕੇਅਰ ਯੂਨਿਟ ਨੈਕਸਟ ਜੀ ਹਾਂ ਹੁਣ ਲੈਟ ਅਸ ਡੂ ਸਮ ਕੁਐਸਚਨ ਇਸੇ ਤਰੀਕੇ ਨਾਲ ਦੇਖੋ ਇਹਦਾ ਪੈਰੀਮੀਟਰ ਪੁੱਛਿਆ ਮੈਂ ਵੀ ਪੈਰੀਮੀਟਰ ਕੀ ਹੋ ਆਪਾਂ ਨੂੰ ਤਿੰਨ ਸਾਈਡਸ ਦੇਤੀਆਂ ਤਿੰਨਾਂ ਦੇ ਡਾਇਮੈਂਸ਼ਨਸ ਦੇਤੀਆਂ ਦੇਖੋ 2 ਫਿੱਟ ਹੈ 8 ਫਿੱਟ ਹੈ ਔਰ 9 ਫਿੱਟ ਹੈ ਠੀਕ ਹੈ ਜੀ ਤਿੰਨੇ ਸਾਈਡਸ ਦੇਤੀਆਂ ਪੈਰੀਮੀਟਰ ਕੀ ਹੋਊਗਾ ਤਿੰਨਾਂ ਨੂੰ ਜੋੜ ਦਿਓ ਜੀ 2 ਪਲੱਸ 8 ਪਲੱਸ 9 ਕਿੰਨਾ ਬਣਿਆ ਜੀ 19 ਬਣ ਗਿਆ ਸਿਮਿਲਰਲੀ ਏਰੀਆ ਕਿਵੇਂ ਕੱਢਾਂਗੇ 1/2 ਮਲਟੀਪਲਾਈਡ ਬਾਏ ਬੇਸ ਮਲਟੀਪਲਾਈਡ ਬਾਏ ਹਾਈਟ ਤਾਂ ਕਿੰਨਾ ਆਇਆ 1/2 ਮਲਟੀਪਲਾਈਡ ਬਾਏ 8 ਬੇਸ ਕਿੰਨਾ 8 ਮਲਟੀਪਲਾਈਡ ਬਾਏ 2 ਤੋ ਕਿੰਨਾ ਬਣ ਗਿਆ ਜੀ 8 ਸਕੇਅਰ ਯੂਨਿਟਸ ਠੀਕ ਹੈ ਜੀ ਸੋ ਇੱਕ ਸਿੰਪਲ ਜੇ ਕੁਐਸਚਨ ਨੇ ਔਰ ਇਹਨਾਂ ਨਾਲ ਤੁਹਾਨੂੰ ਪਤਾ ਲੱਗ ਜਾਏਗਾ ਵੀ ਆਪਾਂ ਨੇ ਇਹਨੂੰ ਸੋਲਵ ਕਿਵੇਂ ਕਰਨਾ ਹੈ ਏਰੀਆ ਕੱਢਣ ਦਾ ਜੋ ਤਰੀਕਾ ਹੈ ਠੀਕ ਹੈ ਜੀ ਨੈਕਸਟ ਹੁਣ ਇਹਦੇ ਚ ਦੇਖੋ ਇਹਦੇ ਚ ਕੀ ਹੈ ਆਪਾਂ ਨੂੰ ਟ੍ਰਾਇੰਗਲ ਦਿੱਤੀ ਹੈ ਬੇਸਿਕਲੀ ਦੋ ਸਾਈਡ ਜਿਹੜੇ ਸਾਈਡ ਵਾਲੀਆਂ ਨੇ ਉਹਨਾਂ ਨੂੰ ਮਾਰਕ ਕੀਤਾ ਗਿਆ ਇਹ ਚੀਜ਼ ਕੀ ਸ਼ੋ ਕਰਦੀ ਹੈ
ਜੋ ਇਹ ਮਾਰਕ ਸ਼ੋ ਕੀਤਾ ਹੈ ਇਹ ਕੀ ਸ਼ੋ ਕਰ ਰਿਹਾ ਹੈ ਕਿ ਇਹ ਵੀ 15 ਫੁੱਟ ਹੈ ਇਹ ਵੀ 15 ਫੁੱਟ ਹੈ ਠੀਕ ਹੈ ਔਰ ਜੋ ਬੇਸ ਹੈ ਉਹ ਕੀ ਹੈ 8 ਫਿਟ ਹੈ ਜੀ ਔਰ ਜੋ ਇਹਦਾ ਹਾਈਟ ਹੈ ਹਾਈਟ ਕਿਹੜੀ ਦਿਖਾਈ ਗਈ ਹੈ ਆਹ ਦੇਖੋ ਜੀ ਹਾਈਟ ਕਿਹੜੀ ਦਿਖਾਈ ਹੈ ਜਿੱਥੇ 90 ਡਿਗਰੀ ਦਾ ਐਂਗਲ ਹੈ ਇਹ ਕੀ ਕਰ ਰਿਹਾ ਹੈ ਮੀਡੀਅਨ ਹੈ ਜੋ ਮਿਲ ਰਿਹਾ ਹੈ ਉੱਪਰੋਂ ਤੋਂ ਨੀਚੇ ਤੱਕ ਇਹ ਸਾਡਾ ਕੀ ਹੈ ਐਲਟੀਚਿਊਡ ਲਗਾ ਲਓ ਜਾਂ ਹਾਈਟ ਲਾ ਲਓ ਠੀਕ ਹੈ ਤੋ ਇਹਨੂੰ ਕੈਲਕੂਲੇਟ ਜਦੋਂ ਕਰਾਂਗੇ ਅਸੀਂ ਜੇ ਪੈਰੀਮੀਟਰ ਦੀ ਕੈਲਕੂਲੇਸ਼ਨ ਕਰੀਏ ਤੇ ਕਿੰਨਾ ਬਣੇਗਾ ਇਹ 8 + 15 + 15 ਠੀਕ ਹੈ ਨਾ ਜੀ ਇਹ ਬਣ ਗਿਆ ਜੀ ਤੁਹਾਡਾ 38 ਸੈਂਟੀਮੀਟਰ ਔਰ ਜੇ ਅਸੀਂ ਏਰੀਏ ਦੀ ਗੱਲ ਕਰੀਏ ਉਹ ਕਿਵੇਂ ਕੱਢਾਂਗੇ 1/2 ਬੇਸ ਕਿੰਨਾ ਸਾਡਾ ਬੇਸ ਹੈ ਸਾਡਾ 8 ਫਿੱਟ ਔਰ ਜੋ ਹਾਈਟ ਹੈ ਸਾਡੀ ਉਹ ਕਿੰਨੀ ਹੈ 12 ਫਿੱਟ ਤੋ ਇਹਨੂੰ ਕੈਲਕੂਲੇਟ ਕੀਤਾ ਇਹ ਕਿੰਨਾ ਬਣ ਗਿਆ ਜੀ 48 ਸਕੇਅਰ ਯੂਨਿਟ ਡੋ ਨੋਟ ਫੋਰਗੈਟ ਟੂ ਰਾਈਟ ਸਕੇਅਰ ਯੂਨਿਟਸ ਇਹ ਜ਼ਰੂਰੀ ਨੇ ਜੀ ਠੀਕ ਹੈ ਜੀ ਨੈਕਸਟ ਹੁਣ ਆਓ ਜੀ ਇੱਥੇ ਕੀ ਹੈ ਇੱਕ ਜਰਨਲਾਈਜ਼ ਕਰ ਦਿੱਤਾ ਗਿਆ ਜਰਨਲਾਈਜ਼ ਦਾ ਭਾਵ ਕੀ ਹੈ ਕਿ ਕੇਵਲ ਟ੍ਰਾਇੰਗਲ ਦੀ ਗੱਲ ਨਹੀਂ ਅਸੀਂ ਕਰ ਰਹੇ ਹੋ ਅਸੀਂ ਕਹਿੰਦੇ ਕੋਈ ਵੀ ਪੋਲੀਗਨ ਪੋਲੀਗਨ ਕੋਈ ਵੀ ਜੇ ਹੈ ਉਸ ਦਾ ਪਰਿਮਾਪ ਕਿਵੇਂ ਕੱਢਾਂ ਉਹ ਕਲੋਜ਼ਡ ਹੋਣੀ ਚਾਹੀਦੀ ਹੈ ਪਹਿਲੀ ਗੱਲ ਤਾਂ ਇਹ ਐਨੀ ਫਿਗਰ ਵਿਚ ਇਜ਼ ਕਲੋਜ਼ਡ ਵੈਦਰ ਇਰਰਿਸਪੈਕਟਿਵ ਆਫ ਵਟ ਕਾਊਂਟ ਆਫ ਨੰਬਰ ਆਫ ਸਾਈਡਸ ਇਹ ਜ਼ਰੂਰੀ ਨਹੀਂ ਹੈ ਕਿ ਉਹਦੇ ਸਾਈਡਸ ਕਿੰਨੀਆਂ ਹੋਣ ਰੈਕਟੈਂਗਲ ਦੀ ਗੱਲ ਕਰੀਏ 4 ਸਾਈਡਸ ਨੇ ਸਕੇਅਰ ਦੀ ਗੱਲ ਕਰੀਏ 4 ਸਾਈਡਸ ਨੇ ਪੈਂਟਾਗਨ ਦੀ ਗੱਲ ਕਰੀਏ 5 ਸਾਈਡਸ ਨੇ ਹੈਕਸਾਗਨ ਆਕਟੇਗਨ ਹੈਪਟਾਗਨ ਜਾਂ ਆਕਟੇ ਅੱਗੇ ਨੋਨੇਨ ਆ ਜਾਂਦੀ ਹੈ ਡੈਕ ਜੋ ਵੀ ਹੈ ਸਾਰੇ ਸਾਈਡਾਂ ਤੁਸੀਂ ਜੋੜ ਦੇਣੀਆਂ ਜਦੋਂ ਤੁਸੀਂ ਸਾਈਡਸ ਜੋੜਤੀਆਂ ਦੇਖੋ ਇਹਦੇ ਚ ਕੀ ਦਿਖਾਇਆ ਗਿਆ ਹੈ ਲੰਬਾਈ ਦਿਖਾਤੀ ਚੌੜਾਈ ਦਿਖਾਤੀ ਸਾਰਾ ਐਡ ਕਰ ਲਿਆ ਬਸ ਠੀਕ ਹੈ ਜੀ ਚਾਹੇ ਉਹਨੂੰ 2l + b ਕਰ ਲਓ ਜਾਂ ਇੰਡੀਵਿਜੁਅਲੀ ਐਡ ਕਰ ਲਓ ਸਕੇਅਰ ਦੇ ਅੰਦਰ ਕੀ ਹੈ ਚਾਰੇ ਸਾਈਡਾਂ ਜੋੜ ਦਿੱਤੀਆਂ ਗਈਆਂ ਨੇ 6 + 6 + 6 ਠੀਕ ਹੈ ਜੀ ਜਾਂ ਇਹਨੇ ਜਨਰਲਾਈਜ਼ ਪ੍ਰਿੰਸੀਪਲ ਕਿਵੇਂ ਬਣਾਤਾ 4l + 4s ਜੀ ਔਰ ਟ੍ਰਾਇੰਗਲ ਦੇ ਕੇਸ ਵਿੱਚ ਕੀ ਕੀਤਾ ਹੈ a + b + c ਠੀਕ ਹੈ ਜੀ ਨੈਕਸਟ ਨਾਓ ਹੁਣ ਦੇਖੋ ਜੀ ਫਿਰ ਆਪਾਂ ਇੱਕ ਟ੍ਰਾਇੰਗਲ ਦਿੱਤੀ ਹੈ ਉਹਦੇ ਚ ਕੀ ਦਿੱਤਾ ਹੈ ਟ੍ਰਾਇੰਗਲ ਚ ਸਾਈਡਸ ਦਿੱਤੀਆਂ ਨੇ 22 ਫਿਟ ਤੇ 22 ਫਿਟ 27 ਠੀਕ ਹੈ ਜੀ ਤੋ ਇੱਕ ਸਾਈਡ ਕਿੰਨੀ ਹੈ a = 22 b = 22 ਐਂਡ c = 27 ਸੋ ਸਮ ਅਪ ਕਰ ਦੋ ਇਹਨਾਂ ਨੂੰ ਐਡ ਕਰ ਦੋ ਜੀ ਤੇ ਬਣ ਜਾਏਗਾ ਤੁਹਾਡਾ 71 ਫਿਟ ਠੀਕ ਹੈ ਜੀ ਨੈਕਸਟ ਲਓ ਹੁਣ ਇਹਦੇ ਚ ਕੀ ਹੈ ਇਹਦੇ ਚ ਸਪੋਜ਼ ਦੈਟ ਆਪਣੇ ਕੋਲੋਂ ਇੱਕ ਰੈਕਟੈਂਗਲ ਦਿੱਤੀ ਹੈ ਆਪਾਂ ਉਹਨੂੰ ਕੀ ਕਰਨਾ ਹੈ ਉਸ ਨੂੰ ਡਿਵਾਈਡ ਕਰ ਦੇਣਾ ਹੈ ਥਰੂ ਏ ਡਾਇਗਨਲ ਇੱਕ ਡਾਇਗਨਲ ਖਿੱਚਦਾ ਹੈ ਠੀਕ ਹੈ ਜੀ ਇੱਕ ਡਾਇਗਨਲ ਵਿੱਚ ਖਿੱਚਿਆ ਹੈ ਇਹ ਸਾਡੀ ਕੀ ਹੋ ਗਈ ਦੋ ਟ੍ਰਾਇੰਗਲਸ ਬਣ ਗਈਆਂ ਸਾਡੀਆਂ ਸੋ ਐਪਲੀਕੇਸ਼ਨ ਕੀ ਹੈ ਕਿ ਇੱਕ ਰੈਕਟੈਂਗਲ ਦਾ ਜੋ ਏਰੀਆ ਹੈ ਉਹ ਦੋ ਟ੍ਰਾਇੰਗਲਸ ਦੇ ਬਰਾਬਰ ਹੈ ਟ੍ਰਾਇੰਗਲ ਨੰਬਰ 1 ਟ੍ਰਾਇੰਗਲ ਨੰਬਰ 2 ਠੀਕ ਹੈ ਜੀ ਤੋ ਇਸ ਨੂੰ ਫਾਰਮੂਲਾ ਕਿਹੜਾ ਲੱਗੇਗਾ ਹਾਫ ਬੀ ਮਲਟੀਪਲਾਈਡ ਬਾਈ ਐਚ ਹੀ ਆਏਗਾ ਨਾ ਠੀਕ ਹੈ ਪਰ ਇਹਨੂੰ ਕੀ ਕਰਾਂਗੇ ਆਪਾਂ 2 times ਕਰਦਾ ਜੇ ਅਸੀਂ ਦੇਖੀਏ ਜੇ ਅਸੀਂ 2 times ਕਰੀਏ ਤੇ 2 × 2 ਕੱਢ ਜਾਏਗਾ ਆ ਕੀ ਜਾਊਗਾ ਉਹੀ b × h ਲਗਾ ਲਓ ਜਾਂ l × b ਲਾ ਲਓ ਗੱਲ ਉਹੀ ਹੋ ਗਈ ਨਾ ਲੇਕਿਨ ਅਸੀਂ ਕੀਤਾ ਕੀ ਹੈ ਅਸੀਂ ਇੱਕ ਰੈਕਟੈਂਗਲ ਦੇ ਡਾਇਗਨਲ ਨੂੰ ਮਿਲਾ ਦਿੱਤਾ ਉਹਦੇ ਦੋ ਪੋਰਸ਼ਨ ਬਣ ਗਏ ਨੇ ਉਹ ਦੋ ਪੋਰਸ਼ਨ ਜਿਹੜੇ ਨੇ ਉਹ ਕੀ ਹੈ ਇੱਕ ਪੋਰਸ਼ਨ ਦੇ ਅੰਦਰ ਅਸੀਂ 1 ਟ੍ਰਾਇੰਗਲ ਦਾ ਏਰੀਆ ਕੈਲਕੂਲੇਟ ਕਰ ਲਿਆ ਹੈ ਫਿਰ ਅਸੀਂ ਕੀ ਕੀਤਾ ਹੈ ਉਹਨੂੰ 2 ਮਲਟੀਪਲਾਈ ਕਰ ਦਿੱਤਾ ਠੀਕ ਹੈ ਜੀ ਉਹ ਸਾਡਾ ਸੇਮ ਉਹ ਉਹੀ ਏਰੀਆ ਆ ਜਾਏਗਾ ਜਿਹੜਾ ਅਸੀਂ ਵੈਸੇ ਲੈਂਦੇ ਹਾਂ l × b ਰੈਕਟੈਂਗਲ ਦਾ ਜੋ ਖੇਤਰਫਲ ਅਸੀਂ ਲੈਂਦੇ ਹਾਂ l × b ਲੈਂਦੇ ਹਾਂ ਠੀਕ ਹੈ ਜੀ ਉਹ ਇਸੇ ਤਰੀਕੇ ਨਾਲ ਵੀ ਕੈਲਕੂਲੇਟ ਕੀਤਾ ਜਾ ਸਕਦਾ ਹੈ
ਤੁਸੀਂ ਦੇਖੋ ਇੱਕ ਕਲੋਜ਼ਡ ਫਿਗਰ, ਕੋਈ ਵੀ ਕਲੋਜ਼ਡ ਫਿਗਰ ਜੋ ਹੈ ਉਸ ਨੂੰ ਅਸੀਂ ਅਲੱਗ ਅਲੱਗ ਪਾਰਟਸ ਦੇ ਅੰਦਰ ਕੈਲਕੂਲੇਟ ਕਰ ਸਕਦੇ ਹਾਂ, ਅਲੱਗ ਅਲੱਗ ਉਹਨੂੰ ਮਿਲਾ ਕੇ ਡਾਇਗਨਲ ਮਿਲਾ ਕੇ ਦੋ ਟ੍ਰਾਇੰਗਲਸ ਕਈ ਵਾਰੀ ਬਣ ਜਾਂਦੀਆਂ ਨੇ, ਵਿੱਚ ਇੱਕ ਰੈਕਟੈਂਗਲ ਬਣ ਜਾਂਦੀ ਹੈ, ਤਾਂ ਅਸੀਂ ਉਸ ਤਰੀਕੇ ਨਾਲ ਵੀ ਉਹਨਾਂ ਦੇ ਏਰੀਏ ਨੂੰ ਕੈਲਕੂਲੇਟ ਕਰ ਸਕਦੇ ਹਾਂ। ਕਹਿਣ ਦਾ ਭਾਵ ਕੀ ਹੈ, ਜੇਕਰ ਸਾਨੂੰ ਖੇਤਰਫਲ ਕੱਢਣ ਦੀ ਨੌਲੇਜ ਹੈ ਟ੍ਰਾਇੰਗਲ ਦੀ, ਤਾਂ ਉਸ ਤੋਂ ਅਸੀਂ ਕੰਪਲੈਕਸ ਜੋ ਫਿਗਰਸ ਨੇ, ਕੰਪਲੈਕਸ ਕਲੋਜ਼ਡ ਫਿਗਰਸ ਨੇ, ਉਹਨਾਂ ਫਿਗਰਸ ਦੀਆਂ ਖੇਤਰਫਲ ਤੇ ਪਰਿਮਾਪ ਅਸੀਂ ਕੱਢ ਸਕਦੇ ਹਾਂ। ਠੀਕ ਹੈ ਜੀ, ਨੈਕਸਟ ਲਓ ਹੁਣ ਆਓ ਜੀ ਇੱਥੇ। ਹੁਣ ਅਸੀਂ ਪਹਿਲਾ ਕੇਸ ਲੈ ਕੇ ਚੱਲਦੇ ਹਾਂ ਸਕੈਲਨ ਟ੍ਰਾਇੰਗਲ। ਸਕੈਲਨ ਟ੍ਰਾਇੰਗਲ ਦੇ ਅੰਦਰ ਕੀ ਹੈ, ਇਹ ਨਹੀਂ ਹੈ ਬਰਾਬਰ ਬੀ ਦੇ, ਬੀ ਨਹੀਂ ਬਰਾਬਰ ਹੈ ਸੀ ਦੇ, ਕਿੰਨੇ ਤਿੰਨੇ ਜੋ ਨੇ ਉਹ ਕੀ ਨੇ, ਇਕੁਅਲ ਨਹੀਂ ਹੈ। ਠੀਕ ਹੈ ਜੀ, ਸੋ ਜਿੱਥੇ ਵੀ ਸਾਨੂੰ ਕੁਸਚਨ ਦੇ ਅੰਦਰ, ਸਾਨੂੰ ਪ੍ਰਸ਼ਨ ਦੇ ਅੰਦਰ ਤਿੰਨੇ ਸਾਈਡਾਂ ਬਰਾਬਰ ਨਾ ਮਿਲਣ, ਉੱਥੇ ਏਰੀਏ ਦਾ ਫਾਰਮੂਲਾ ਕਿਹੜਾ ਲਾਣਾ ਤੁਸੀਂ ਇਹ ਸਮਝੋ। ਉਹ ਕਿਹੜਾ ਲਾਣਾ, ਅੰਡਰ ਦੀ ਰੂਟ ਐਸ, ਐਸ ਮਾਈਨਸ ਏ, ਐਸ ਮਾਈਨਸ ਬੀ, ਐਸ ਮਾਈਨਸ ਸੀ, ਬ੍ਰੈਕਟ ਬੰਦ। ਠੀਕ ਹੈ ਜੀ, ਐਸ ਕੀ ਹੈ, ਐਸ ਉਰੇ ਹੈ ਸਾਡਾ ਸੈਮੀ ਪੈਰੀਮੀਟਰ ਆਫ ਟ੍ਰਾਇੰਗਲ। ਦੇਖੋ ਪਹਿਲਾਂ ਅਸੀਂ ਕੀ ਕੀਤਾ, ਪੈਰੀਮੀਟਰ ਦੀ ਗੱਲ ਕੀਤੀ। ਪੈਰੀਮੀਟਰ ਕੀ ਸੀ, ਸਾਰੇ ਸਾਈਡਾਂ ਅਸੀਂ ਜੋੜ ਦਿੰਦੇ ਸੀ। ਸੈਮੀ ਪੈਰੀਮੀਟਰ ਕੀ ਹੈ, ਅਸੀਂ ਤਿੰਨ ਸਾਈਡਾਂ, ਸਪੋਜ਼ ਦੈਟ ਦੋ ਹੈ, ਇੱਕ ਇੱਕ ਤਿੰਨ ਹੈ, ਇੱਕ ਚਾਰ, ਤਿੰਨ ਸਾਈਡਾਂ ਹੋ ਗਈਆਂ, ਤਿੰਨੇ ਬਰਾਬਰ ਨਹੀਂ ਹੈ ਆਪਸ ਚ। ਠੀਕ ਹੈ ਜੀ, ਤਾਂ ਟੂ ਪਲੱਸ ਥ੍ਰੀ ਪਲੱਸ ਫੋਰ ਲਗਾ ਲਓ, ਇਹ ਬਣ ਗਿਆ ਤੁਹਾਡਾ ਨਾਈਨ, ਜੋ ਨਾਈਨ ਹੈ ਡਿਵਾਈਡ ਬਾਈ ਟੂ ਕਰ ਦੇਣਾ, ਯਾਨੀ ਕਿ ਐਸ ਬਾਈ ਟੂ, ਯਾਨੀ ਕਿ ਜਿੰਨਾ ਸਮ ਆਵੇ। ਸੈਮੀ ਪੈਰੀਮੀਟਰ ਕੱਢਣ ਦਾ ਤਰੀਕਾ ਕੀ ਹੈ, ਬਟਾ ਟੂ ਕਰ ਦੇਣਾ, ਤੋ ਨਾਈਨ ਅਪੋਨ ਟੂ ਇਜ ਫੋਰ ਪੁਆਇੰਟ ਫਾਈਵ, ਕਿੰਨਾ ਆ ਜਾਏਗਾ, ਫੋਰ ਪੁਆਇੰਟ ਫਾਈਵ ਸਾਡਾ ਕੀ ਆਜੂਗਾ, ਸੈਮੀ ਪੈਰੀਮੀਟਰ ਆ ਜਾਏਗਾ। ਠੀਕ ਹੈ ਜੀ, ਸੋ ਇਹ ਕਿਹੜਾ ਕੇਸ ਹੈ, ਇਹ ਸਾਡਾ ਸਕੈਲਨ ਟ੍ਰਾਇੰਗਲ ਦਾ ਕੇਸ ਹੈ। ਔਰ ਸੈਕਿੰਡ ਕੀ ਹੈ, ਸਪੋਜ਼ ਦੈਟ ਆਪਣੇ ਕੋਲ ਇੱਕ ਟ੍ਰਾਇੰਗਲ ਹੈ, ਐਕਿਊਟ ਐਂਗਲ ਟ੍ਰਾਇੰਗਲ ਹੈ, ਉਹਦਾ ਏਰੀਆ ਅਸੀਂ ਕਿਵੇਂ ਕੱਢਾਂਗੇ, ਸਿੰਪਲ ਹਾਫ ਮਲਟੀਪਲਾਈਡ ਬਾਏ ਬੀ ਮਲਟੀਪਲਾਈਡ ਬਾਏ ਐਚ, ਵੇਅਰ ਬੀ ਕੀ ਹੈ, ਬੇਸ ਜਾਂ ਆਧਾਰ ਹੈ, ਐਚ ਕੀ ਹੈ, ਸਾਡੀ ਹਾਈਟ ਹੈ ਜਾਂ ਉਚਾਈ ਹੈ। ਹੁਣ ਆ ਜਾਓ ਇਨ ਕੇਸ ਆਫ ਇਕੁਲੇਟਰਲ ਟ੍ਰਾਇੰਗਲ। ਦੇਖੋ ਇਕੁਲੇਟਰਲ ਟ੍ਰਾਇੰਗਲ ਦਾ ਜੋ ਏਰੀਆ ਹੈ ਉਹਨੂੰ ਕੱਢਣ ਦਾ ਤਰੀਕਾ ਕੀ ਹੈ, ਅੰਡਰ ਦੀ ਰੂਟ ਤਿੰਨ ਬਟਾ ਚਾਰ ਮਲਟੀਪਲਾਈਡ ਬਾਏ ਏ ਗੁਣਾ ਏ ਜਾਂ ਏ ਦੀ ਸਕੇਅਰ। ਏ ਕੀ ਹੈ, ਸਾਡਾ ਸਾਈਡ ਹੈ, ਸੋ ਸਾਈਡ ਦਾ ਸਕੇਅਰ ਮਲਟੀਪਲਾਈਡ ਬਾਏ ਅੰਡਰ ਦੀ ਰੂਟ ਤਿੰਨ ਅਪੋਨ ਚਾਰ। ਇੱਥੇ ਸਾਨੂੰ ਮੋਸਟਲੀ ਯਾਦ ਰੱਖਣਾ ਪੈਂਦਾ ਹੈ ਵੀ ਅੰਡਰ ਦੀ ਰੂਟ ਤਿੰਨ ਕਿੰਨਾ ਹੈ, 1.732। ਕਈ ਵਾਰੀ ਗਿਵਨ ਵੀ ਹੁੰਦਾ ਹੈ, ਕਈ ਵਾਰੀ ਨਹੀਂ ਵੀ ਗਿਵਨ ਹੁੰਦਾ, ਤਾਂ ਤੁਸੀਂ ਯਾਦ ਰੱਖ ਸਕਦੇ ਹੋ। ਕੋਸ਼ਿਸ਼ ਕਰੋ ਕਿ ਐਟਲੀਸਟ 15 ਤੱਕ ਤੁਸੀਂ ਅੰਡਰ ਦੀ ਰੂਟ ਯਾਦ ਰੱਖੋ, ਚਲੋ 10 ਤੱਕ, 9 ਤੱਕ ਰੱਖ ਲਓ, 9 ਤੱਕ, 9 ਤਾਂ ਓਬਵੀਅਸਲੀ ਸਕੇਅਰ ਹੈ, ਸਕੇਅਰ ਰੂਟ ਹੁੰਦਾ, ਤੇ ਜਿਹੜੇ ਕੁਛ ਹੈਗੇ ਨੇ ਉਹਨਾਂ ਨੂੰ ਜ਼ਰੂਰ ਯਾਦ ਰੱਖੋ। ਅੰਡਰ ਦੀ ਰੂਟ 2 ਹੈ, 1.414 ਹੈ, ਇਸੇ ਤਰੀਕੇ ਨਾਲ ਅੰਡਰ ਦੀ ਰੂਟ 5, ਅੰਡਰ ਦੀ ਰੂਟ 7, ਐਟਲੀਸਟ 11, 13 ਤੱਕ ਯਾਦ ਰੱਖੋ, ਜਿਨ੍ਹਾਂ ਦੇ ਪ੍ਰਾਈਮ ਫੈਕਟਰ ਅੱਗੇ ਬਣ ਜਾਂਦੇ ਨੇ ਉਹ, ਜਿਵੇਂ 15 ਹੈ ਤਾਂ 15 ਨੂੰ ਕੀ ਕਰਦੇ ਹਾਂ ਆਪਾਂ, ਅੰਡਰ ਦੀ ਰੂਟ 3, ਅੰਡਰ ਦੀ ਰੂਟ 5 ਨਾਲ ਮਲਟੀਪਲਾਈ ਕਰ ਦਿੰਦੇ ਹਾਂ, ਤੇ ਅੰਡਰ ਦੀ ਰੂਟ, ਜੇ ਅੰਡਰ ਦੀ ਰੂਟ 5 ਸਾਨੂੰ ਪਤਾ ਹੋਵੇ ਤਾਂ ਅਸੀਂ ਉਹਦੀ ਵੈਲਿਊ ਪੁੱਟ ਕਰ ਲੈਂਦੇ ਹਾਂ, ਅੰਡਰ ਦੀ ਰੂਟ 3 ਜੋ ਹੈ ਉਹਦੇ ਨਾਲ ਮਲਟੀਪਲਾਈ ਕਰਕੇ ਅਸੀਂ ਆਂਸਰ ਕੱਢ ਸਕਦੇ ਹਾਂ। ਸੋ ਕੁਛ ਕੁਸਚਨ ਇਹੋ ਜਿਹੇ ਨੇ ਜਿਹਨਾਂ 'ਚ ਸਾਨੂੰ ਇਹ ਪੈਰਾਮੀਟਰ ਯਾਦ ਰੱਖਣੇ ਪੈਂਦੇ ਨੇ। ਨੈਕਸਟ ਜੀ, ਨਾਓ ਹੁਣ ਅਸੀਂ ਇੱਕ ਕੁਸਚਨ ਸੋਲਵ ਕਰਾਂਗੇ ਇਹਦੇ ਨਾਲ ਰਿਲੇਟਡ, 1/1 ਕੀ ਹੈ, ਫਾਇੰਡ ਦਾ ਏਰੀਆ ਐਂਡ ਹਾਈਟ ਆਫ ਇਕੁਲੇਟਰਲ ਟ੍ਰਾਇੰਗਲ ਆਫ ਸਾਈਡ 12 ਸੈਂਟੀਮੀਟਰ। ਇਕੁਲੇਟਰਲ ਟ੍ਰਾਇੰਗਲ ਸਮਬਾਹੂ ਤਿਕੋਣ ਹੈ, ਉਸਦਾ ਖੇਤਰਫਲ ਪਤਾ ਕਰਨਾ ਹੈ, ਅਤੇ ਅਸੀਂ ਉਸਦੀ ਖੇਤਰਫਲ ਔਰ ਹਾਈਟ ਦੋ ਚੀਜ਼ਾਂ ਕੈਲਕੂਲੇਟ ਕਰਨਾ ਹੈ।
ਜਿਹੜਾ ਕੀ ਆ ਜਿਸ ਵਿੱਚ ਸਾਨੂੰ ਦਿੱਤਾ ਕੀ ਹੈ ਅੰਡਰ ਦੀ ਰੂਟ 3 ਦਿੱਤਾ ਉਹ ਕਿੰਨਾ ਹੈ 1.732 ਐਜ਼ ਆਈ ਹੈਵ ਆਲਰੇਡੀ ਟੋਲਡ ਯੂ ਕਈ ਵਾਰੀ ਉਹ ਦੋ ਵੀ ਦੇ ਵੀ ਦਿੰਦਾ ਕਈ ਵਾਰੀ ਨਹੀਂ ਵੀ ਦਿੰਦਾ ਪ੍ਰਸ਼ਨ ਦੇ ਅੰਦਰ ਸੋ ਆਪਾਂ ਨੂੰ ਯਾਦ ਵੀ ਰੱਖਣਾ ਪੈਂਦਾ ਹੈ ਹੁਣ ਦੇਖੋ ਏਰੀਆ ਆਫ ਟ੍ਰਾਇੰਗਲ ਇਕੁਲੇਟਰ ਟ੍ਰਾਇੰਗਲ ਹੈ ਕੀ ਸਾਡਾ ਆਪਾਂ ਨੂੰ ਪਤਾ ਹੈ ਏਰੀਆ ਆਫ ਇਕੁਲੇਟਰ ਟ੍ਰਾਇੰਗਲ ਹੈ ਸਾਡਾ ਅੰਡਰ ਦੀ ਰੂਟ 3 ਅਪੋਨ 4 ਮਲਟੀਪਲਾਈਡ ਬਾਏ ਸਾਈਡ ਮਲਟੀਪਲਾਈਡ ਬਾਏ ਸਾਈਡ ਪਹਿਲਾਂ ਤਾਂ ਇਹ ਫਾਰਮੂਲਾ ਅਸੀਂ ਲਿਖ ਲੈਣਾ ਹੈ ਵੀ ਆਹ ਫਾਰਮੂਲਾ ਸਾਡਾ ਲੱਗੂਗਾ ਫਿਰ ਅਸੀਂ ਦੇਖਣਾ ਹੈ ਸਾਈਡ ਕਿੰਨੀ ਹੈ ਸਾਡੀ ਇਹਦੇ ਚ ਕੀ ਕਹਿ ਰਿਹਾ ਹੈ ਟ੍ਰਾਇੰਗਲ ਆਫ ਸਾਈਡ ਕਿੰਨੀ ਹੈ 12 ਸੈਂਟੀਮੀਟਰ ਮਤਲਬ ਕਿ ਦੋ ਸਾਈਡਾਂ ਕਿੰਨੀਆਂ ਹੋਣਗੀਆਂ 12 ਸੈਂਟੀਮੀਟਰ ਦੀਆਂ 12 ਸੈਂਟੀਮੀਟਰ ਦੀਆਂ ਹੋਣਗੀਆਂ ਫਿਰ ਕੀ ਹੈ A is equal to formula lagao under the root 3 upon 4 multiplied by 12 multiplied by 12 theek hai ji hun under the root 3 jo hai oh kinna aayega ji 1.732 upon 4 multiplied by 12 multiplied by 12 jo tusi enu solve karoge ban gaya 144 da ek ho gaya ji divided by 4 multiplied by 1.732 ਇਹਨਾਂ ਨੂੰ ਜਦੋਂ ਗੁਣਾ ਕਰੋਗੇ ਔਰ 4 ਤੇ ਡਿਵਾਈਡ ਕਰੋਗੇ ਇਹ ਆਊਗਾ 62.28 ਸੈਂਟੀਮੀਟਰ ਸਕੁਅਰ 62.28 ਸੈਂਟੀਮੀਟਰ ਸਕੁਅਰ ਫਿਰ ਉਹੀ ਗੱਲ ਹੈ ਕਿ ਖੇਤਰਫਲ ਨੂੰ ਅਸੀਂ ਕੀ ਲਿਖਾਂਗੇ ਸਕੁਅਰ ਯੂਨਿਟਸ ਦੇ ਅੰਦਰ ਲਿਖਾਂਗੇ ਠੀਕ ਹੈ ਜੀ ਹੁਣ ਇਹ ਤਾਂ ਹੋ ਗਿਆ ਸਾਡਾ ਇੱਕ ਚੀਜ਼ ਅਸੀਂ ਕੱਢੀ ਖੇਤਰਫਲ ਕੱਢ ਲਿਆ ਹੁਣ ਇਸ ਤੋਂ ਬਾਅਦ ਕੀ ਹੈ ਇਸ ਤੋਂ ਬਾਅਦ ਅਸੀਂ ਇਹਦਾ ਕੱਢਣਾ ਹੈ ਹਾਈਟ ਕੱਢਣੀ ਦੇਖੋ ਹਾਈਟ ਬੇਸਿਕਲੀ ਹਾਈਟ ਦਾ ਫਾਰਮੂਲਾ ਫਿਰ ਆਪਾਂ ਇਹਨੂੰ ਕਿਵੇਂ ਕੈਲਕੂਲੇਟ ਕਰਾਂਗੇ ਆਪਣੇ ਕੋਲ 3 ਪੈਰਾਮੀਟਰ ਨੇ ਆਪਾਂ ਨੂੰ ਖੇਤਰਫਲ ਦਾ ਪਤਾ ਲੱਗ ਗਿਆ ਹੈ ਖੇਤਰਫਲ ਇਹਦਾ ਕਿੰਨਾ ਆਇਆ 62.28 ਆ ਗਿਆ ਠੀਕ ਹੈ ਆਪਾਂ ਨੂੰ ਪਤਾ ਖੇਤਰਫਲ ਬਰਾਬਰ ਕਿਹਦੇ ਹੈ ਅੰਡਰ ਦੀ ਰੂਟ 3 ਅਪੋਨ 4 ਮਲਟੀਪਲਾਈਡ ਬਾਏ ਦੇਖੋ ਸਾਈਡ ਇਨ ਟੂ ਸਾਈਡ ਆ ਗਈ ਇੱਕ ਸਾਈਡ ਸਾਨੂੰ ਕਿੰਨੀ ਦਿੱਤੀ 12 ਦਿੱਤੀ ਹੈ ਨਾ ਆਪਾਂ ਇੱਥੇ ਫਾਰਮੂਲਾ ਕਿਹੜਾ ਲਾਵਾਂਗੇ ਇੱਥੇ ਲਾਵਾਂਗੇ 1/2 ਗੁਣਾ ਬੀ ਗੁਣਾ ਐਚ ਸਮਝੋ 1/2 ਮਲਟੀਪਲਾਈਡ ਬਾਏ ਬੀ ਮਲਟੀਪਲਾਈਡ ਬਾਏ ਐਚ ਜਦੋਂ 2 ਨੂੰ ਉੱਧਰ ਲੈ ਜਾਵਾਂਗੇ ਖੇਤਰਫਲ ਸਾਨੂੰ ਦਿੱਤਾ ਹੀ ਹੈ ਖੇਤਰਫਲ ਕਿੰਨਾ ਦਿੱਤਾ ਹੈ 62.28 ਦਿੱਤਾ ਹੈ ਠੀਕ ਹੈ ਜੀ ਉਹਨੂੰ ਕਿਹਦੇ ਨਾਲ ਮਲਟੀਪਲਾਈ ਕਰਾਂਗੇ 2 ਨਾਲ ਮਲਟੀਪਲਾਈ ਕਰ ਦਿਓ ਔਰ ਜੋ ਸਾਈਡ ਹੈ ਸਾਡੀ ਉਹਦੇ ਨਾਲ ਡਿਵਾਈਡ ਦੇਖੋ ਦੁਬਾਰਾ ਸਮਝ ਲਓ ਇੱਥੇ ਫਾਰਮੂਲਾ ਅਸੀਂ ਕਿਹੜਾ ਲਾ ਰਹੇ ਹਾਂ ਪਹਿਲਾਂ ਅਸੀਂ ਲਾਇਆ ਅੰਡਰ ਦੀ ਰੂਟ 3/4 ਮਲਟੀਪਲਾਈਡ ਬਾਏ ਏ ਸਕੁਅਰ ਹੁਣ ਕਿਉਂਕਿ ਇਹਨੇ ਕੀ ਕੀਤਾ ਹੈ ਇਹਨੇ ਹਾਈਟ ਕੱਢਣ ਬਾਰੇ ਕਿਹਾ ਹੁਣ ਉਸ ਵਿੱਚ ਹਾਈਟ ਅਸੀਂ ਇਸ ਤਰ੍ਹਾਂ ਨਹੀਂ ਫਾਈਂਡ ਆਊਟ ਕਰ ਸਕਦੇ ਇਕੁਲੇਟਰ ਟ੍ਰਾਇੰਗਲ ਦੇ ਅੰਦਰ ਆਪਾਂ ਨੂੰ ਬੇਸਿਕ ਫਾਰਮੂਲਾ ਲੈਣਾ ਪਊ ਇੱਕ ਤਿਕੋਣ ਦਾ ਉਹ ਕਿਹੜਾ ਹੋਊਗਾ 1/2 ਮਲਟੀਪਲਾਈਡ ਬਾਏ ਬੀ ਮਲਟੀਪਲਾਈਡ ਬਾਏ ਐਚ ਸੋ 2 ਨਾਲ ਅਸੀਂ ਮਲਟੀਪਲਾਈ ਕਰਤਾ ਡਿਵਾਈਡ ਕਿਸ ਤੇ ਕਰਤਾ ਡਿਵਾਈਡ ਅਸੀਂ ਕਰਤਾ 12 ਤੇ ਕਰਾਂਗੇ ਨਾ ਜੀ ਕਿਉਂਕਿ ਸਾਈਡ ਸਾਡੀ ਕਿੰਨੀ ਹੈ 12 ਹੈ 62.28 ਮਲਟੀਪਲਾਈਡ ਬਾਏ 2 ਡਿਵਾਈਡ ਬਾਏ 12 ਜਦੋਂ ਇਹਨੂੰ ਸੋਲਵ ਕਰਾਂਗੇ ਸਾਡੇ ਕੋਲ ਕਿੰਨਾ ਆ ਜਾਊਗਾ 10.38 ਸੈਂਟੀਮੀਟਰ ਸੋ ਇਹ ਸਾਡੀ ਕੀ ਆ ਜੀ ਹਾਈਟ ਆ ਗਈ ਸੋ ਇਸੇ ਤਰੀਕੇ ਦੇ ਸਕੈਲਨ ਟ੍ਰਾਇੰਗਲ ਦੇ ਬਹੁਤ ਸਾਰੇ ਕੇਸਿਸ ਹੈਗੇ ਨੇ ਔਰ ਤੁਸੀਂ ਜੇ ਸਾਡੇ ਕੋਲ 3 ਪੈਰਾਮੀਟਰ ਹੈਗੇ ਨੇ 3 ਚੋਂ 2 ਆਲਵੇਜ਼ ਫਾਈਂਡ ਆਊਟ ਕਰ ਸਕਦੇ ਹੋ 1 ਫਾਈਂਡ ਆਊਟ ਕਰ ਸਕਦੇ ਹੋ ਜੇ ਸਾਨੂੰ 2 ਗਿਵਨ ਹੋ ਜੀ ਨੈਕਸਟ ਜੀ ਹਾਂ ਹੁਣ ਦੇਖੋ ਇਸ ਕੁਐਸਚਨ ਚ ਕੀ ਕੁਐਸਚਨ ਅਸੀਂ ਨਾਲ ਤਾਂ ਦੱਸਦੇ ਹਾਂ ਕਿ ਥਿਉਰੀ ਦੇ ਨਾਲ ਤੁਹਾਡਾ ਇੱਕ ਕੁਐਸਚਨ ਵੀ ਹੋ ਜਾਣ ਪਹਿਲਾਂ ਥਿਉਰੀ ਸਮਝਾ ਕੇ ਫਾਈਂਡ ਦਾ ਏਰੀਆ of right angle triangle which is very important right angle triangle bahut hi important hai pythagoras bhi isi te depend karti hai theek hai ji to find the area of right angle triangle whose hypotenuse jida hypotenuse ki hai 15 cm and one of the side kinni hai 12 cm jive ki highlighter nal dikhaya ja raha hai ek side kinni hai 12 cm ਹਾਈਪਰਟੋਨਿਸ ਕਿੰਨਾ ਹੈ ਸਾਡਾ 15 cm ਹਾਈਪਰਟੋਨਿਸ ਨੂੰ ਅਸੀਂ ਕੀ ਕਹਿੰਦੇ ਹਾਂ ਕਰਨ ਕਹਿੰਦੇ ਹਾਂ ਠੀਕ ਹੈ ਜੀ ਪੰਜਾਬੀ ਜਿਹਨੂੰ ਕਰਨ ਕਿਹਾ ਜਾਂਦਾ ਹੈ ਪਤਾ ਕੀ ਕਰਨਾ ਹੈ ਅਸੀਂ ਖੇਤਰਫਲ ਪਤਾ ਕਰਨਾ
ਹੁਣ ਇਸ ਨੂੰ ਕੱਢਣ ਦਾ ਤਰੀਕਾ ਕੀ ਹੈ? ਪਹਿਲਾਂ ਫਾਰਮੂਲਾ ਲਿਖ ਲਓ ਤੁਸੀਂ, 1/2 ਮਲਟੀਪਲਾਈਡ ਬਾਈ ਬੇਸ ਇਨਟੂ ਹਾਈਟ। ਪਰ ਹੁਣ ਇੱਥੇ ਸਾਨੂੰ ਕੈਲਕੂਲੇਟ ਕਰਨਾ ਹੋਊਗਾ। ਆਹ ਦੇਖੋ, ਆਹ ਬੇਸ ਹੈ ਨਾ ਜੀ, ਆਹ ਬੇਸ ਮਲਟੀਪਲਾਈਡ ਬਾਈ ਹਾਈਟ ਦਿੱਤਾ, ਠੀਕ ਹੈ ਜੀ। ਹੁਣ ਕੀ ਹੈ, ਅਸੀਂ ਇੱਥੇ ਹਾਈਪੋਟੋਨਿਊਸ, ਤੁਹਾਨੂੰ ਜੋ ਹਾਈਪੋਟੋਨਿਊਸ ਹੈ ਉਹ ਕੱਢਾਂਗੇ। ਪਹਿਲਾਂ ਹਾਈਪੋਟੋਨਿਊਸ ਦਿੱਤਾ ਹੈ ਸਾਨੂੰ, ਇੱਕ ਸਾਈਡ ਕੱਢਾਂਗੇ ਅਸੀਂ। ਕਿਹੜੀ ਸਾਈਡ ਕੱਢਾਂਗੇ ਅਸੀਂ? ਏ ਬੀ ਸਾਈਡ ਕੱਢਾਂਗੇ। ਦੇਖੋ ਤਿੰਨ ਨੇ ਸਾਡੀਆਂ ਸਾਈਡਾਂ, ਕਿਹੜੀਆਂ ਸਾਈਡਾਂ ਨੇ? ਇੱਕ ਏ ਬੀ, ਇੱਕ ਏ ਸੀ, ਇੱਕ ਬੀ ਸੀ, ਠੀਕ ਹੈ ਜੀ। ਤਿੰਨੇ ਸਾਈਡਾਂ ਨੇ ਸਾਡੇ ਕੋਲ, ਤਿੰਨੇ ਸਾਈਡਾਂ ਨੇ ਨਾ। ਹੁਣ ਦੇਖੋ ਆਪਾਂ ਨੇ ਕੀ ਕੀਤਾ, ਏ ਬੀ ਦਾ ਸਕੇਅਰ ਬਰਾਬਰ ਕਿਹਦੇ, ਏ ਸੀ ਦੇ ਸਕੇਅਰ ਦੇ ਮਾਈਨਸ ਬੀ ਸੀ ਦੇ ਸਕੇਅਰ ਦੇ ਬਰਾਬਰ, ਠੀਕ ਹੈ ਜੀ। ਹੁਣ ਦੇਖੋ ਏ ਬੀ ਦਾ ਸਕੇਅਰ, ਏ ਸੀ, ਏ ਸੀ ਦਾ ਸਕੇਅਰ ਕਿੰਨਾ ਹੈ ਸਾਡਾ? ਦੇਖੋ ਏ ਸੀ ਦੀ ਵੈਲਿਊ ਕਿੰਨੀ ਹੈ? 15, ਠੀਕ ਹੈ। ਤੋ 15 ਮਲਟੀਪਲਾਈਡ ਬਾਈ 15 ਮਾਈਨਸ 12 ਮਲਟੀਪਲਾਈਡ ਬਾਈ 12, ਤਾਂ 225 ਚੋਂ ਕਿੰਨੇ ਹੋ ਗਏ? 144 ਅਸੀਂ ਮਾਈਨਸ ਕਰਤੇ, ਇਹ ਕਿੰਨਾ ਆ ਗਿਆ ਸਾਡਾ? 81 ਆ ਗਿਆ, 81 ਆ ਗਿਆ। ਹੁਣ ਉਹੀ ਹੈ ਕਿਉਂਕਿ ਸਕੇਅਰ ਹੈ, ਤੋ ਇਹਨੂੰ ਸਕੇਅਰ ਰੂਟ ਚ ਬਦਲ ਦਾਂਗੇ। ਆਪਾਂ ਨੂੰ ਪਤਾ 9 ਦਾ ਕੀ ਹੁੰਦਾ, 81 ਨੌ ਨਾ 81, ਤੋ ਏ ਬੀ ਕਿੰਨੀ ਸਾਈਡ ਆ ਗਈ ਸਾਡੀ? ਏ ਬੀ ਕੀ ਆ ਗਈ ਸਾਡੀ? 9 ਆ ਗਈ। ਦਰਅਸਲ ਏ ਬੀ ਕੀ ਹੈ ਸਾਡਾ? ਹਾਈਟ ਆ ਗਈ ਸਾਡੀ ਏ ਬੀ। ਫਾਰਮੂਲੇ ਚ ਪੁੱਟ ਕਰ ਦੋ, ਉਹੀ 1/2 ਮਲਟੀਪਲਾਈਡ ਬਾਏ ਬੇਸ ਮਲਟੀਪਲਾਈਡ ਬਾਏ ਹਾਈਟ, 1/2 ਮਲਟੀਪਲਾਈਡ ਬਾਏ ਬੇਸ ਮਲਟੀਪਲਾਈਡ ਬਾਏ ਹਾਈਟ, 12 ਮਲਟੀਪਲਾਈਡ ਬਾਏ 9 ਇਜ ਇਕੁਅਲ ਟੂ 54 ਸੈਂਟੀਮੀਟਰ ਸਕੇਅਰ। ਸੋ ਇਹ ਸਾਡਾ ਕੀ ਆ ਗਿਆ? ਰਾਈਟ ਐਂਗਲ ਟ੍ਰਾਇੰਗਲ ਦਾ ਜੋ ਅਸੀਂ ਏਰੀਆ ਕੱਢਣਾ ਸੀ ਸਕੇਅਰ ਯੂਨਿਟਸ ਦੇ ਅੰਦਰ। ਨੈਕਸਟ ਲਓ ਜੀ, ਹੁਣ ਦੇਖੋ, ਫਾਇੰਡ ਦਾ ਏਰੀਆ ਆਫ ਟ੍ਰਾਇੰਗਲ ਹੂਜ ਸਾਈਡਸ ਆਰ 28 ਸੈਂਟੀਮੀਟਰ, 15 ਸੈਂਟੀਮੀਟਰ, ਠੀਕ ਹੈ ਜੀ। ਤਿੰਨ ਸਾਈਡਾਂ ਦਿੱਤੀਆਂ ਨੇ। ਪਹਿਲਾਂ ਦੇਖੋ ਕਿਹੜੀ ਟ੍ਰਾਇੰਗਲ ਹੈ, ਇਹਨੂੰ ਕਲਾਸੀਫਾਈ ਕਰੋ। ਦੇਖੋ ਕਿਉਂਕਿ ਏ ਨੋਟ ਇਕੁਅਲ ਟੂ ਬੀ, ਨੋਟ ਇਕੁਅਲ ਟੂ ਸੀ, ਠੀਕ ਹੈ ਨਾ ਜੀ। ਤਿੰਨੇ ਸਾਈਡਸ ਕੀ ਨੇ? ਬਰਾਬਰ ਨਹੀਂ ਹੈਗੀ, ਠੀਕ ਹੈ ਜੀ। ਤਿੰਨੇ ਸਾਈਡਸ ਬਰਾਬਰ ਨਹੀਂ ਹੈਗੀਆਂ, ਦੇਅਰਫੋਰ ਸਕੈਲਨ ਦਾ ਕੇਸ ਬਣ ਗਿਆ। ਇਹ ਸਕੈਲਨ ਦਾ ਕੇਸ ਆ ਗਿਆ ਨਾ, ਤਿੰਨਾਂ ਨੂੰ ਆਪਾਂ ਕੀ ਕਰਾਂਗੇ, ਕਿਹੜਾ ਫਾਰਮੂਲਾ ਲਾਵਾਂਗੇ? ਏ ਇਜ ਇਕੁਅਲ ਟੂ ਖੇਤਰਫਲ ਇਜ ਇਕੁਅਲ ਟੂ ਐਸ, ਐਸ ਮਾਈਨਸ ਏ, ਐਸ ਮਾਈਨਸ ਬੀ, ਐਸ ਮਾਈਨਸ ਸੀ ਦਾ ਅੰਡਰ ਰੂਟ। ਇੱਕ ਵਾਰੀ ਫਿਰ ਰਿਪੀਟ ਕਰ ਦਿੰਦਾ ਜੀ, ਐਸ, ਐਸ ਕੀ ਹੈ? ਸੈਮੀ ਪੈਰੀਮੀਟਰ ਹੈ। ਸੈਮੀ ਪੈਰੀਮੀਟਰ ਕੀ? ਜੋ ਪੈਰੀਮੀਟਰ ਦਾ ਹਾਫ ਹੈ ਜੀ, ਪੈਰੀਮੀਟਰ ਦਾ ਹਾਫ। ਯਾਨੀ ਕਿ ਆਪਾਂ ਨੇ ਕੀ ਕੀਤਾ, 41 ਪਲੱਸ 28 ਪਲੱਸ 50, ਤਿੰਨਾਂ ਨੂੰ ਕੀ ਕੀਤਾ, ਐਡ ਅਪ ਕਰ ਲਿਆ, ਐਡ ਕਰਕੇ 2 ਤੇ ਡਿਵਾਈਡ ਕਰਤਾ, ਤਾਂ ਕਿੰਨਾ ਬਣ ਗਿਆ ਜੀ ਇਹ? 42 ਸੈਂਟੀਮੀਟਰ। ਸੋ ਖੇਤਰਫਲ ਦਾ ਫਾਰਮੂਲਾ ਆਪਾਂ ਨੇ ਇਸ ਦੀ ਜਗ੍ਹਾ ਕੀ ਪੁੱਟ ਕਰਤਾ, 42 ਮਾਈਨਸ 41, 42 ਮਾਈਨਸ 28, 42 ਮਾਈਨਸ 15, ਠੀਕ ਹੈ ਜੀ, ਸੈਂਟੀਮੀਟਰ ਸਕੇਅਰ। ਇਹ ਲਿਖੀ ਜਾਣਾ ਨਾਲ ਨਾਲ, ਮਾਈਨਸ ਕਰ ਦਿਓ ਜੀ 42 ਨੂੰ, ਜਦੋਂ 41 1 ਆ ਗਿਆ ਜੀ, 42 ਨੂੰ 28 27 ਆ ਗਿਆ ਜੀ, 42 ਮਾਈਨਸ 15 14, ਠੀਕ ਹੈ ਜੀ। ਫਿਰ ਕੀ ਕਰਨਾ ਅਸੀਂ ਇੱਥੇ ਸਮਝਣ ਵਾਲੀ? ਦੇਖੋ ਪੂਰੇ, ਕਿਉਂਕਿ ਸਾਰਾ ਸਕੇਅਰ ਰੂਟ ਦੇ ਅੰਡਰ ਹੈ। ਹੁਣ ਦੇਖੋ 42 ਮਲਟੀਪਲਾਈਡ ਬਾਈ 27 ਮਲਟੀਪਲਾਈਡ ਬਾਈ 14 14। ਹੁਣ ਕੀ ਕਰਨਾ ਅਸੀਂ? ਪ੍ਰਾਈਮ ਫੈਕਟਰਾਈਜੇਸ਼ਨ ਹੈ ਸਾਰੀ, ਜਦੋਂ ਅਸੀਂ ਮਲਟੀਪਲਾਈ ਕਰਾਂਗੇ, 3 ਦਾ 9, 3 ਦਾ 27, 3 ਦਾ 81, 81 2 ਦਾ, ਠੀਕ ਹੈ, ਮਲਟੀਪਲਾਈਡ ਅਗੇਨ 2, ਫਿਰ 7 ਇੰਟੂ 7। ਜੇ ਅਸੀਂ ਟੋਟਲ ਕਰਾਂਗੇ ਨਾ, ਅਸੀਂ ਇਹਨਾਂ ਨੂੰ ਮਲਟੀਪਲਾਈ ਕਰ ਲਾਂਗੇ, ਤਾਂ ਇੱਕ ਇੱਕ ਫੈਕਟਰ ਕੱਢ ਲੈਣਾ ਆਪਾਂ। ਕਿਵੇਂ? ਜਿਵੇਂ 3 ਕੀ ਹੈ? 4 ਟਾਈਮਸ ਹੈ। 3 ਕਿੰਨਾ ਹੈ? 4 ਵਾਰੀ ਹੈ ਨਾ ਜੀ। ਹੁਣ ਇਸ ਚੋਂ ਕੀ ਕਰਾਂਗੇ? 2 ਵਾਰੀ ਕਾਮਨ ਕੱਢ ਲਾਂਗੇ, ਤਾਂ ਹੀ ਅਸੀਂ ਸਕੇਅਰ ਰੂਟ ਫਾਇੰਡ ਆਊਟ ਕਰ ਸਕਦੇ ਹਾਂ ਨਾ। ਹੁਣ ਦੇਖੋ ਇਹ ਪੂਰੇ ਪੂਰੇ ਜੋਟੇ ਬਣ ਰਹੇ। ਦੇਖੋ ਇਹ 4 ਨੇ ਤਾਂ 2 ਕੱਢ ਲਿਆ ਆਪਾਂ, 2 ਹੈ ਤਾਂ ਕੀ ਕਰਾਂਗੇ, 2 ਚੋਂ 1 ਕੱਢ ਲਾਂਗੇ, 7 ਚੋਂ 1 ਕੱਢ ਲਾਂਗੇ ਜੀ।
जो मल्टीप्लाई करांगे 3 3 दा 9 9 2 दा 18 18 7 दा 126 सेंटीमीटर स्क्वायर सो ए की है साडा ए साडा की बनया ए साडा एरिया बनया हुण इने होर भी की किया नाल भी साइ होर आपां नु किया इन्होंने एक कि आल्सो लेंथ ऑफ द एल्टीट्यूड कोरिस्पोंडिंग टू द लार्जेस्ट साइड ऑफ ट्रायंगल लार्जेस्ट साइड केड़ी हुंदी है लार्जेस्ट साइड साडी हुंदी है हाइपोटेन्यूज उहदे नाल वाली जो साइड है वह केड़ी होगी जी नाल वाली साइड साडी होगी हाइट हाइट होगी ना तो फिर केड़ा फार्मूला लगेगा जी साडा 1 बाय 2 मल्टीप्लाइड बाय बी मल्टीप्लाइड बाय एच ठीक है जी हुण इहदे विच की करना है देखो आपां नूं दो पैरामीटर दिते ने तीजा पैरामीटर सी कढ लेना है सो दो पैरामीटर किने ने हाइट इज इक्वल टू 2 मल्टीप्लाइड बाय ए एरिया किन्ना है साडा देखो एरिया आ गया साडा 126 सेंटीमीटर ठीक है जी डिवाइडेड बाय 41 सेंटीमीटर 41 की सी साडा 41 एक साइड सी साडा ठीक है जी बी ठीक है जी ਉਹਦੇ ਕੋਰਸਪੋਂਡਿੰਗ ਲੈਣੀ ਪਏਗੀ ਜੋ ਆਪਣਾ ਜੋ ਸਾਡਾ ਹਾਈਪੋਟੋਨਿਊਸ ਹੈ ਉਹਦੇ ਕੋਰਸਪੋਂਡਿੰਗ ਸਾਨੂੰ ਉਹ ਸਾਈਡ ਲੈਣੀ ਪਏਗੀ ਠੀਕ ਹੈ ਜੀ ਜਦੋਂ ਅਸੀਂ ਮਲਟੀਪਲਾਈ ਕਰਾਂਗੇ ਤਾਂ ਕੀ ਹੈ 252 ਡਿਵਾਈਡਡ ਬਾਈ 41 ਇਜ਼ ਇਕੁਅਲ ਟੂ 61 ਸੈਂਟੀਮੀਟਰਸ ਸੋ ਇਹ ਸਾਡਾ ਕੀ ਸੀਗਾ ਸਕੈਲਨ ਟ੍ਰਾਇੰਗਲ ਨਾਲ ਰਿਲੇਟਡ ਜੇ ਸਾਨੂੰ ਉਹਦਾ ਖੇਤਰਫਲ ਕੱਢਣਾ ਹੋਵੇ ਔਰ ਹਾਈਟ ਕੱਢਣੀ ਹੋਵੇ ਇਸੇ ਤਰੀਕੇ ਨਾਲ ਅਸੀਂ ਬੇਸ ਵੀ ਕੱਢ ਸਕਦੇ ਹੈਗੇ ਹਾਂ ਸੋ ਟ੍ਰਾਇੰਗਲ ਦਾ ਜੋ ਹੈ ਆਪਾਂ ਇੱਕ ਵਾਰੀ ਫੇਰ ਰਿਵਿਊ ਲੈ ਲਈਏ ਜੇ ਸਾਰੇ ਦਾ ਮੈਂ ਇੱਕ ਵਾਰੀ ਰਿਵਾਈਜ਼ ਤੁਹਾਨੂੰ ਕਰਾ ਦਿੰਦਾ ਫਿਰ ਤੁਹਾਡੀ ਕੋਈ ਕੁਐਸਚਨਿੰਗ ਹੈ ਤਾਂ ਮੈਨੂੰ ਜ਼ਰੂਰ ਤੁਸੀਂ ਪੁੱਛ ਲੈਣਾ ਤੋ ਸਭ ਨਾਲ ਪਹਿਲਾਂ ਅਸੀਂ ਕੀਤਾ ਸੀ ਵੀ ਟ੍ਰਾਇੰਗਲ ਕੀ ਹੈ ਦੇਖੋ ਟ੍ਰਾਇੰਗਲ ਸਾਡੀ ਕੀ ਹੈ ਤਿੰਨ ਸਾਈਡਡ ਇੱਕ ਪੋਲੀਗਨ ਹੈ ਉਸ ਵਿੱਚ ਕੀ ਹੈ ਤਿੰਨ ਸਾਈਡਸ ਹੁੰਦੀਆਂ ਨੇ ਤਿੰਨ ਐਂਗਲਸ ਹੁੰਦੇ ਨੇ ਜੋ ਇਸ ਦੀ ਪੜ੍ਹਾਈ ਹੈ ਜਾਂ ਇਸ ਦੀ ਸਟੱਡੀ ਨੂੰ ਅਸੀਂ ਕੀ ਕਹਿੰਦੇ ਹਾਂ ट्राइंगल नू स्टडी करना ठीक है जी उस तो बाद असी की कीता सीगा इहदी क्लासीफिकेशन कीती सी क्लासीफिकेशन किस तरह कीती सी पहला कीता सीगा डिपेंडिंग अपॉन दी साइड साइड दे आधार ते साइड दे आधार ते की सी इक्विलेटरल ट्राइंगल सी आइसोसेलस ट्राइंगल सी स्कैलन ट्राइंगल सी इक्विलेटरल ट्राइंगल जदों सारियां भुजावां बराबर होण आइसोसेलस ट्राइंगल ਜਿਸ ਚ ਦੋ ਸਾਈਡਸ ਬਰਾਬਰ ਹੋਣ ਸਕੈਲਨ ਟ੍ਰਾਇੰਗਲ ਜਿਹਦੇ ਵਿੱਚ ਤਿੰਨ ਸਾਈਡਸ ਬਰਾਬਰ ਨਾ ਹੋ ਠੀਕ ਹੈ ਜੀ ਸੋ ਏ ਨੋਟ ਇਕੁਅਲ ਟੂ ਬੀ ਨੋਟ ਇਕੁਅਲ ਟੂ ਸੀ ਫਿਰ ਆਇਆ ਖੇਤਰਫਲ ਕੀ ਹੁੰਦਾ ਹੈ ਮੀਨਸ ਫਲੈਟ ਓਬਜੈਕਟ ਇੱਕ ਐਸੀ ਫਲੈਟ ਓਬਜੈਕਟ ਵਿੱਚ ਕੰਟੇਨਸ 2D ਸਪੋਜ਼ 2D ਦੀ ਗੱਲ ਕਰੀਏ ਜੇ ਮੀਨਸ ਇੱਕ ਫਲੈਟ ਓਬਜੈਕਟ ਉਹ ਜਿਹੜੀ ਆਪਣੇ ਅੰਦਰ ਇੱਕ ਸਤਹਿ ਨੂੰ ਲੈ ਕੇ ਰੱਖਦੀ ਹੈ ਉਸਨੂੰ ਆਪਾਂ ਕੀ ਕਹਾਂਗੇ ਏਰੀਆ ਠੀਕ ਹੈ ਜੀ ਔਰ ਏਰੀਏ ਦੀ ਜੋ ਮੇਜਰਮੈਂਟ ਹੈ ਉਹ ਕਿਵੇਂ ਕੀਤੀ ਜਾਂਦੀ ਹੈ ਏਰੀ ਦੀ ਮੇਜਰਮੈਂਟ ਆਲਵੇਜ਼ ਇਨ ਸਕੁਅਰ ਯੂਨਿਟਸ ਯੂਨਿਟਸ ਸੈਂਟੀਮੀਟਰ ਚ ਵੀ ਹੋ ਸਕਦੇ ਨੇ ਐਮਐਮ ਚ ਵੀ ਹੋ ਸਕਦੇ ਨੇ ਕਿਲੋਮੀਟਰ ਚ ਵੀ ਹੋ ਸਕਦੇ ਨੇ ਐਟਸੈਕਟਰ ਠੀਕ ਹੈ ਜੀ ਇਸ ਤੋਂ ਬਾਅਦ ਕੀ ਸੀ ਸਾਡਾ ਕਲਾਸੀਫਿਕੇਸ਼ਨ ਅਕੋਰਡਿੰਗ ਟੂ ਦੀ ਐਂਗਲਸ ਐਂਗਲ ਦੇ ਅਨੁਸਾਰ ਜੋ ਕਲਾਸੀਫਿਕੇਸ਼ਨ ਕਰਨੀ ਐਕਿਊਟ ਐਂਗਲ ਟ੍ਰਾਇੰਗਲ ਪਹਿਲੀ ਉਸ ਚ ਕੀ ਹੈ ਐਂਗਲਸ ਕੀ ਹੋਣਗੇ ਐਕਿਊਟ ਹੋਣਗੇ 90 ਤੋਂ ਘੱਟ ਹੋਣਗੇ ਅਬਟਿਊਸ ਚ ਕੀ ਹੈ ਵਨ ਆਫ ਦਾ ਐਂਗਲ ਇਸ ਕੀ ਹੋਊਗਾ ਮੋਰ ਦੈਨ 90 ਐਂਡ ਅਦਰਸ ਕੀ ਹੋਣਗੇ ਐਕਿਊਟ ਹੋਣਗੇ ਉਹਨੂੰ ਅਬਟਿਊਸ ਐਂਗਲ ਟ੍ਰਾਇੰਗਲ ਕਹਿੰਦੇ ਨੇ ਰਾਈਟ ਐਂਗਲ ਟ੍ਰਾਇੰਗਲ ਕੀ ਹੈ ਰਾਈਟ ਐਂਗਲ ਟ੍ਰਾਇੰਗਲ ਹੈ ਵਨ ਆਫ ਦਾ ਐਂਗਲ ਕੀ ਹੋਊਗਾ ਵਨ ਆਫ ਦਾ ਐਂਗਲ ਸਾਡਾ ਕੀ ਹੋਊਗਾ ਉਸ ਚ 90 ਡਿਗਰੀ ਦਾ ਹੋਏਗਾ ਠੀਕ ਹੈ ਜੀ ਔਰ ਜੋ ਨੈਕਸਟ ਕੀ ਸੀ ਸਾਡਾ ਨੈਕਸਟ ਸੀ ਪਰਿਮਾਪ ਜਾਂ ਪੈਰੀਮੀਟਰ ਕੀ ਸੀ ਪੈਰੀਮੀਟਰ ਕੀ ਹੈ ਸਾਡਾ ਪੈਰੀਮੀਟਰ ਹੈ ਸਾਡਾ ਜਦੋਂ ਅਸੀਂ ਕੀ ਕਰਨਾ ਹੈ ਸਾਰੇ ਸਾਈਡਸ ਨੂੰ ਜੋੜ ਦੇਣਾ ਹੈ ਇਹ ਕੇਵਲ ਇਹ ਨਹੀਂ ਹੈ ਕਿ ਅਸੀਂ ਟ੍ਰਾਇੰਗਲ ਤੇ ਹੀ ਲਾਗੂ ਕਰਨਾ ਹੈ ਆਪਾਂ ਨੇ ਕੀ ਕਰਨਾ ਹੈ ਆਪਾਂ ਨੇ ਪੋਲੀਗਨ ਤੇ ਵੀ ਇਸ ਨੂੰ ਲਾਗੂ ਕਰ ਸਕਦੇ ਹਾਂ ਪੋਲੀਗਨ ਤੋਂ ਭਾਵ ਕੀ ਹੈ ਰੈਕਟੈਂਗਲ ਫੋਰ ਸਾਈਡਡ ਸਕੁਅਰ ਫੋਰ ਸਾਈਡਡ ਪੈਂਟਾਗਨ
five sided, hexagon six sided, heptagon seven sided, सारे नु जोड़ दो, perimeter बन गया, area क्षेत्रफल triangle दा one by two multiplied by base multiplied by height, और next जो अपना area सी इक्विलेटरल ट्रायंगल दी गल करिए ओ स्टडी कीता सी ओ की सी अंडर दी रूट 3 अपॉन 4 मल्टीप्लाइड बाय साइड मल्टीप्लाइड बाय साइड ओ की सी साडा इक्विलेटरल ट्रायंगल सी ठीक है जी उस नाल रिलेटेड सी क्वेश्चन कीते उस तो बाद साडा सी स्केलन ट्रायंगल नाल रिलेटेड क्वेश्चन जिस च सी सेमी पैरामीटर कढ़दे सीगे फिर असी 2 ते डिवाइड करदे सीगे और एस एस माइनस ए एस माइनस बी एस माइनस सी उस तरीके नाल साइड्स नाल ए बी सी की सी साडियां साइड्स और एस की सी साडा सेमी पैरामीटर सी जदों असी माइनस वगैरह करके जो कैलकुलेट करके ओदा असी आंसर कढ लैंदे सी फिर असी क्वेश्चन कीता और रिलेटेड कादे सीगा राइट एंगल ट्रायंगल दे अकॉर्डिंग अच्छा इहदे च इक गल होर है इहदे च पाइथागोरस भी असी पाइथागोरस भी इसे चीज स्टडी कर सकते हाइपोटेन्यूज दा स्क्वायर इज इक्वल टू बेस दा स्केयर प्लस उसके एल्टीट्यूड दा स्केयर वह भी इहदे नाल ही संबंधित है हुण इस नाल रिलेटेड जे बेटा किसी के कोई क्वेश्चन ने तो प्लीज लैट मी नो वो मैनू पूछ सकता है कलर साहब पार्टिसिपेंट्स प्लीज अपने आप नु अनम्यूट करके कोई भी क्वेश्चन तुसी पूछ सकते हो सब नु ऑथराइज करता अनम्यूट कर सकते हो अपने आप नु पार्टिसिपेंट्स प्लीज जिन्हें कोई क्वेश्चन पूछना प्लीज वही अपने आप नु अनम्यूट करो प्लीज बाकी सारे जाने म्यूट कर लो अनम्यूट सिर्फ वही करेंगे जिन्हें नु जरूरत है प्लीज कलरा साहब कुछ है और के क्लास नो ऑफ कर दिया आई थिंक देयर इज नो क्वेश्चन फ्रॉम द पार्टिसिपेंट साइड चरण जी सर अनम्यूट कर लियो अपने क्वेश्चन पार्टिसिपेंट्स वालों है नहीं इफ यू हैव एनीथिंग मोर यू मे डिस्कस अदरवाइज